बोतल नहीं है तो सो भाई अगर जेठा हाड़ा ने इसे मालिश की जाए तो पैर में खली तो ठीक है तू पैवे कैसे अंदर करो ना मालिश जनाब मालिश करी क्या जनाब मुड़ी कहते जरूरी है तू पे। अस्सलाम वालेकुम जी, उम्मीद करना यहाँ के सब सारे वाले सो मैं इरफान जफर सब तकी रहे जनाब वाला कश्मीर टीवी। जनाब इसलिए मैं बैठे हाँ वहाँ सरयू ने बिच जड़ी के सरयू से पता पीलियाँ फुलों ली होनी है हूँ गई है पक्की ते अज मैं आया वहाँ सरयू के कपड़े वास्ते तो तुसा की दस रहे कि असा सरयू किस तरह कपड़े आ उस तो बाद गठी करी किस तरह अगे इसने दाने कड़ने आ और दाने कड़ने तो बाद सरयू आखिर होनी की है जी है जहरी गल है जेडे ग्रां बंदे उन्हें तो पता वै कि सरयू क्या होनी है सरयू ना तेल भी निकलना वै तुसे पता उसी ठीक है ते लेकिन जेडे हूँ एडवांस जनरेशन आई है यंग जनरेशन उन्हें की तरह नहीं पता ते मैं क्या अच्छो अज जरा कि तुसा की ग्रां आ देसी माहौल दसने आ इस तू बाद कणक भी तैयार हो रही अगू वह भी दसा ये तकने उस पिछे कणक थोड़िया जी सावियां ते सरयू तुसे दसने ते आओ जनाब ते इंजॉय करो जरा कि इस माहौल की भी ते तकने उस मैं परना मारे आ वै धुप्प बहुत ज्यादा तेज है मैं क्या माड़ा रंग ना कला हो जाए ठीक है इस वजह तू मैं अपने रंग नहीं नाल प्रोटेक्शन करी रहा वा जी ते तकने वो पे इसकी आखने दराटी दराटी जिसने के निके निके दंदे बनते हुए ये भी बुढ़े सही समझने इसकी के दराटी कैस की आखने दराटी नाल कणक भी कप्पी जानी है सरयू भी का भी तकरीबन हर फसल ही दराटी ने नाल कप्पन जानी है सवै गन्ने की छोड़ी गया तो इसकी आने सरयू जड़ी इसलिए ना छन छन भी करनी है इसका मतलब है कि इसने अंदर दाना बिल्कुल तैयार है ये हाले फुल पीली नहीं हुई लेकिन थोड़ी थोड़ी पीली ना मतलब है कि इसकी कप्पी किन हो तो कप्पो किस तरह वो मैं दसना तुसा क्यों बई सरयू ने बिच ते कपना शुरू करी कहता जनाबे वाला सरयू की ऐ तकने उसो सरयू की कपना शुरू करी कहता मैं कम बड़ा औखा जहा वै है कोई सौखा जहा कम नहीं सरयू की कपना ये है ये पतली पतली राणी पैनी है सरयू मुड़ी क्या ना समझो भाई दराटी ने कला कला बूटा कपना पैना वै ऐ तकने हो इसकी आखने सरयू हूँ मैं कैमरे ने बिल्कुल कोल करके तुसा की दस्या वै ठीक है ऐदा जिस तरह मैं कप्पी गया ना तो तकने उस गड्डी जी बनाई है ना इस तरह ये सरयू सारी कपनी पैनी है निकिया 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 गड्डिया बनानिया पैनिया ने तो मुड़ी के अगे किस तरह गठी करने असा वो अच्छो हाँ तुसा की दसा ये तो इया तरीकाकार इसकी सारा कपने तकने उस के कप्पन तो गई है जहरी गल है सारी माड़े को कप्पन नहीं होनी तो बंदे लाई के असा कपाई है सारी तो इसने ढेर बनी गए ना ढेर बनी गया निकिया निकिया गड्डिया मुड़ी के हूँ गठी करनी है गवाने थू पहले ऐ तको हाँ किस तरह मैं गठी करना तो मुड़ी चाहिए क्या तो इसी सट्टना वा ऐ लाओ जी चाही किंदी मुंडे पर गड्ढे एक एक हूँ इसकी ना बड़े ढेरे पर जाई क्या तो सट सा जिथे ये सारी बाद ही गाण उसी ऐदा ढेर लाई छोड़िया जनाबे वाला असा ते ऐ तको हूँ तरपाल शरपाल पे डड़न लगे आवै ऐ तरपाल पे डड़न लगे आवै जिसने अपर यानी कि और सारी देसी या जो कुछ भी है वै इस बारे विच भी ना पुछने आ ते अफजल कोलू इन ट्रैक्टर पर थले लाई कै के जरा दसो हाँ कि इसने विच और जमा सरयो मिक्स है या के कली है
ਨਾਲ ਤੇ ਅਫਜ਼ਲ ਮੌਜੂਦ ਹਨ ਤੇ ਸਰਿਓ ਜਾਂ ਔਰ ਜਾਂ ਜੁਮਾ ਇਹਨਾਂ ਰਾਹ ਆਵਾ ਮੈਂ ਇਹਨਾਂ ਨੂੰ ਹੈਲਪ ਕਰਨ ਵਾਸਤੇ ਆ ਮਦਦ ਕਰਨ ਵਾਸਤੇ ਬਈ ਇਹਨਾਂ ਕਿ ਚਲੋ ਨਾਲ ਹੋਏ ਇੱਕ ਪਾਂ ਟਕਾ ਤੇ ਜ਼ਰਾ ਤੇ ਅਫਜ਼ਲ ਇਹ ਦੱਸੋ ਬਈ ਇਹ ਕਿਹੜੀ ਕਿਹੜੀ ਵਰਾਇਟੀ ਹੈ ਕੀ ਰਾਈ ਸੇ ਇਹ ਜਨਾਬ ਵਰਾਇਟੀਆਂ ਕੋ ਤਰੇ ਚਾਰ ਕਿਸਮ ਦੀਆਂ ਕਾਲੀ ਸਰਿਆਂ ਵੈ ਰਾਇਆ ਵੈ ਔਰ ਹੈ ਗੋਭੀ ਸਰਿਆਂ ਵੈ ਸੇਤੀ ਸਰਿਆਂ ਮੁਖਤਲਿਫ ਸਰਿਆਂ ਨੂੰ ਲੇਕਿਨ ਅਸਾਂ ਕਿ ਦੋ ਕਿਸਮ ਦੀ ਰਾਈ ਹੈ ਇੱਕ ਗੋਭੀ ਸਰਿਆਂ ਰਾਈ ਹੈ ਇੱਕ ਕਾਲੀ ਸਰਿਆਂ ਰਾਈ ਹੈ ਕਾਲੀ ਸਰਿਆਂ ਜਿਹੜੀ ਹੈ ਨਾ ਉਹਦੇ ਜਲਦੀ ਤਿਆਰ ਹੋਈ ਜਾਣੀ ਹੈ ਅਤੇ ਨਾਲੇ ਉਸ ਨਾਲ ਜਿਹੜਾ ਬੀਕ ਬੂਕ ਕਰਨ ਲਈ ਪੈਣਾ ਗੋਭੀ ਸਰਿਆਂ ਨੇ ਬੀਕ ਕਿਰਨਾ ਸ਼ਿਰਨਾ ਨਹੀਂ ਹੈ ਤਿਆਰ ਵੀ ਠੀਕ ਠਾਕ ਟਾਈਮ ਨਾਲ ਹੀ ਹੋਣੀ ਹੈ ਕਣਕਾਂ ਤੋਂ ਪਹਿਲੇ ਤਕਰੀਬਨ 10 ਦਿਹਾੜੇ 15 ਤਿਆਰ ਹੋ ਜਾਣੀ ਹੈ ਲੇਕਿਨ ਹੈ ਕਿ ਅਸੀਂ ਫਿਰ ਇਕੱਠਿਆਂ ਕਰ ਰਹੇ ਹਾਂ ਇਕੱਠਿਆਂ ਕਰਕੇ ਥਰੈਸ਼ ਕਰਨੇ ਹਾਂ ਅਤੇ ਇਨਸ਼ਾਅੱਲਾ ਇਹ ਗੋਭੀ ਸਰਿਆਂ ਜ਼ਿਆਦਾ ਵਜ਼ਨ ਕੱਢਣੀ ਹੈ ਅਤੇ ਹੋਰ ਜ਼ਿਆਦਾ ਐਵਰੇਜ ਦੇਣੀ ਹੈ ਤਾਂ ਕਿਆ ਸਾਹਿਬ ਨੇ ਇਸ ਵਾਰ ਕਿਤਨੀ ਕਿ ਰਾਈ ਸੀ ਕਿਤਨੀ ਕਿ ਲਿਕੜੀ ਹੈ ਇਹਨਾਂ ਕੋਈ ਹੈ ਕੋਈ 10 12 ਵੀਘੇ ਰਾਈ ਵੀ ਹੈ ਮੈਕਸੀਮਮ ਕੋਈ ਏਡੀਆ ਨਹੀਂ ਹੈ ਮੈਂ ਕਿਤਨੀ ਕੁ ਹੋ ਸੀ ਲੇਕਿਨ ਅੰਦਾਜ਼ਾ ਜਿਹੜਾ 10 12 ਵੀਘੇ ਰਾਈ ਵੀ ਹੈ ਤਾਂ ਇਨਸ਼ਾਅੱਲਾ 35 40 ਮਣ ਨੇ ਹੜ ਗਿਆ ਇਨਸ਼ਾਅੱਲਾ ਅੱਲਾ ਨੇ ਹੁਕਮ ਹੋਇਆ ਤਾਂ ਨਿਕਲ ਤੇ ਬਿਕਸੀ ਫਿਰ ਕਿਸ ਤਰ੍ਹਾਂ ਮਣ ਕਿਸ ਤਰ੍ਹਾਂ ਬਿਕਸੀ ਇਹ ਇਸਲਾ ਕੋਈ 6,500-7,000 ਨੇ ਹੜਗੜ ਰੇਟ ਜਾਈ ਰਿਹਾ ਮਣੇ ਨਾ ਅੱਛਾ 40 ਕਿਲੋ ਜਿਹੜਾ ਨਾ 6,500-7,000 ਨੇ ਹੜਗੜ ਤੇ ਵੇਚਣੇ ਕਿੱਥੋਂ ਲੋਕਲ ਸ਼ਹਿਰ ਜਾਣਿਆ ਜੀ ਸ਼ਹਿਰ ਵੇਚਣੇ ਦੁਕਾਨਾਂ ਨੇ ਕੋਈ 2-4 ਉਹ ਜਨਾਬ ਸਾਰੀ ਚਾਹੀ ਕਿਨੇ ਨੇ 10 ਤੇ ਦੱਸੋ ਤਾਂ ਇਸ ਨਾਲ ਤੇਲ ਸ਼ੇਲ ਕਢਾ ਸੋ ਜਾਂ ਨਹੀਂ ਤੇਲ ਇਨਸ਼ਾਅੱਲਾ ਕਾਲੀ ਸਰੇ ਵੀ ਰਾਈ ਹੈ ਜੀ ਕਾਲੀ ਸਰੇ ਨਾਲ ਤੇਲ ਕਢਾਸਾਂ ਤਾਂ ਮੁੜੀ ਕੇ ਜਨਾਬ ਕਾਲੀ ਸਰੇ ਘਰਾਂ ਵਾਸਤੇ ਤੇਲ ਕਢਾਸਾਂ ਔਰ ਬੋਤਲਾਂ ਵਿੱਚ ਬਾਸਾਂ ਬੋਤਲਾਂ ਵਿੱਚ ਬਾਈ ਕੇ ਕਾਰਨ ਸਾਂ ਅੱਛਾ ਫਿਰ ਸਿਰਾਈ ਕਿ ਤਾਂ ਇਹ ਦੱਸੋ ਬਈ ਇਹ ਕੋਈ ਬੋਤਲ ਇੱਕ ਮਿਕੀ ਵੀ ਲੱਭੀ ਜਾਸੀ ਨਾ ਲੱਭੀ ਨਾ ਬੋਤਲ ਕੀ ਹਣ ਜੇਠਾ ਹੜਾਂ ਦੇ ਵਿੱਚ ਇਹ ਲੋਡ ਸ਼ੈਡਿੰਗ ਬੜੀ ਹੋਣੀ ਬੋਤਲ ਜਨਾਬ ਬੜੀ ਆ ਬੋਤਲ ਜਿੰਨੀ ਆਖੋ ਬੋਤਲ ਨਹੀਂ ਇਹ ਦੱਸੋ ਬਈ ਅਗਰ ਜੇਠਾ ਹੜਾਂ ਦੇ ਵਿੱਚ ਇਸੀ ਮਾਲਿਸ਼ ਕੀਤੀ ਜਾ ਤੋ ਪੈਰ ਵਿੱਚ ਖਲੀ ਤਾਂ ਠੀਕ ਹੈ ਤੂੰ ਪੈ ਵਿੱਚ ਕਿਸੇ ਅੰਦਰ ਕਰੋ ਨਾ ਮਾਲਿਸ਼ ਜਨਾਬ ਮਾਲਿਸ਼ ਕਰੀ ਕੇ ਜਨਾਬ ਮੁੜੀ ਕੇ ਤਸਾ ਜ਼ਰੂਰੀ ਤੂੰ ਪੈ ਜੇ ਤੂੰ ਪੈ ਜੇ ਮਾਲਿਸ਼ ਕਰਨੀ ਹੈ ਫਿਰ ਜਮਾਣਾ ਤੇਲ ਲਾਓ ਅੱਛਾ ਜਮਾਣਾ ਜ਼ਿਆਦਾ ਕਹਿੰਦੇ ਹੋ ਠੀਕ ਹੈ ਸੀ ਬਸ ਲੋਡ ਸ਼ੈਡਿੰਗ ਹੈ ਆਓ ਬਸ ਜ਼ਿਆਦਾ ਚਬੂਟ ਸੀ ਤਾਂ ਜਿਹੜਾ ਨਾ ਇਸ ਨਾਲ ਮਾਲਿਸ਼ ਅੰਦਰ ਕਰੋ ਤਾਂ ਮੁੜੀ ਕੇ ਥੋੜੀ ਦੇਰੀ ਬਾਅਦ ਅੱਧੇ ਘੰਟੇ ਬਾਅਦ ਜਾਂ ਘੰਟੇ ਬਾਅਦ ਫੋਨ ਆਏਗੀ ਨੂੰ ਅੱਛਾ ਜਨਾਬ ਇਸ ਨਾਲ ਬੋਧ ਕਰਕੇ ਚਲੋ ਆਓ ਜੀ ਜਨਾਬ ਦਾ ਜ਼ਰਾ ਦੱਸਾਂ ਕਿਸ ਤਰ੍ਹਾਂ ਇਸ ਨਾਲ ਅੱਗੇ ਆਸਾਨ ਆ ਅਗਲਾ ਹਾਲ ਕਰਨੇ ਆ ਓ ਯਾਰਾ ਗੱਠੀ ਕਰੀ ਕਰੀ ਕਿਆ ਦਾ ਸਰੀ ਹੁਣਾ ਕਾਫੀ ਥੱਕੀ ਚੁੱਕੇ ਆ ਸਾ ਕਿਆ ਸਮਝਿਓ ਤੇ ਅਫਜ਼ਲ ਜੀ ਜੀ ਆ ਤੇ ਹੁਣ ਆਈ ਗਿਆ ਜਨਾਬ ਵਾਲਾ ਰੈਸਟ ਕਰਨ ਲਿਆ ਥੋੜੀ ਜੀ ਗਵਾਣੇ ਤੂੰ ਪਹਿਲੇ ਤੇ ਨਾਲ ਹੀ ਨਾ ਠੱਡੀ ਠੱਡੀ ਚਾਹ ਮਾੜਾ ਮਤਲਬ ਹੈ ਗਰਮਾ ਗਰਮ ਚਾਹ ਜਨਾਬ ਵਾਲਾ ਗਰਮ ਜੀ ਠੱਡੀ ਨਹੀਂ ਤੱਤੀ ਤੱਤੀ ਕਹਿੰਦੇ ਹੋ ਵੈਸੇ ਤੇ ਲੱਸੀ ਹੋਣੀ ਚਾਹੀਦੀ ਸੀ ਇਹ ਜੇ ਕੰਮ ਹੈ ਟਾਈਮ ਕੋਈ ਲੱਸੀ ਨਾ ਜੀ ਹੁਣ ਟਾਈਮ ਹੋਇਆ 4 ਹੋਣ ਲੱਗੇ ਵੇ ਤੇ ਲੱਸੀ ਹੋਣੀ ਹੈ ਦਿਹਾੜੀ 12 1 ਵਜੇ ਜ਼ਿਕਰ 10 ਵਜੇ 11 ਵਜੇ 12 ਵਜੇ ਜ਼ਿਕਰ ਕਹਿੰਦੇ ਹੋ ਕਣਕਾਂ ਨੇ ਗਾਹ ਨੇ ਵਿੱਚ ਲੱਸੀ ਹੋਣੀ ਚਾਹੀਦੀ ਹੈ ਹਾਂ ਜੀ ਕੀ ਕਰ ਰਹੇ ਆ ਜੀ ਕਣਕਾਂ ਨੇ ਗਾਹ ਚ ਇਨਸ਼ਾਅੱਲਾ ਤੁਸੀਂ ਕੀ ਨਾ ਲੱਸੀ ਨਾਲ ਦੀਦਾਰ ਕਰਾਸਾਂ ਗਰਾਵਾਂ ਨੇ ਵਿੱਚ ਤੁਸੀਂ ਪਤਾ ਹੋਣਾ ਹੀ ਹੈ ਮਾਹੌਲ ਹੈ ਲੱਸੀ ਮੱਖਣ ਇਹ ਵੋ ਤਾਂ ਕਿ ਓਲਾ ਤਾਂ ਹੁਣ ਸੀਜ਼ਨ ਆਊਟ ਹੈ ਸ਼ਦੀਦ ਗਰਮੀ ਹੈ ਲਓ ਜੀ ਜਨਾਬ ਆਖਰਕਾਰ ਮਿਹਨਤ ਕਰਨ ਤੋਂ ਬਾਅਦ ਔਰ ਸਾਰੀ ਜਮਾਂ ਸਰਿਓ ਸਭ ਕੁਝ ਜਨਾਬੇ ਵਾਲਾ ਹੈ ਤਾਂ ਤੱਕਣੇ ਉਸ ਲਿਖੜੀ ਹੈ ਕਾਲਾ ਇਹ ਸਾਰਾ ਜਿਹਾ ਢੇਰ ਹੈ ਇਹ ਇਸਾ ਨਾਮ ਹੈ ਇਹ ਤਕਰੀਬਨ ਕੋਈ 3-4 ਮਾਣੋ ਸੀ ਇਹ ਤੱਕਣੇ ਉਸ ਮਜ਼ੀਦ ਮੈਂ ਉਸਾ ਕਿ ਕੈਮਰੇ ਨੇ ਕੋਲ ਥੋੜ੍ਹਾ ਜਿਹਾ ਜ਼ੂਮ ਕਰਕੇ ਤਾਂ ਦੱਸਣਾ ਵਾਂ ਇਹ ਤੱਕੋ ਹਾਂ ਹੁਣ ਸੇ ਕਲੀਅਰ ਦੱਸਿਆ ਇਹ ਕੀ ਹੈ ਜੇ ਰੰਗਾਂ ਨਹੀਂ ਹੋਣੀਆਂ ਇਹ ਨਿੱਕੇ ਨਿੱਕੇ ਦਾਣੇ ਨੇ ਤਾਂ ਮੁੜ ਕੇ ਜਨਾਬ ਵਾਲਾ ਇਹਨਾਂ ਨਾਲ ਤੇਲ ਵੀ ਲਿਖੜੀ ਜਾਣਾ ਮੈਂ ਉਸ ਤੋਂ ਬਾਅਦ ਇਹ ਵਿਕੀ ਵੀ ਜਾਸੀ ਤਾਂ ਉਮੀਦ ਕਰਨਾ ਕਿ ਤੁਸੀਂ ਗਰਾਂ ਇਹ ਮਾਹੌਲ ਜਨਾਬ ਵਾਲਾ ਬਹੁਤ ਜ਼ਿਆਦਾ ਪਸੰਦ ਆਇਆ ਉਸ ਇਨਸ਼ਾਅੱਲਾ ਅੱਗੇ ਵੀ ਕਣਕਾਂ ਵੀ ਪੱਕੀ ਰਹੀਆਂ ਨੇ ਇਹ ਵੀ ਸਾਰਾ ਤੁਸੀਂ ਮਾਹੌਲ ਚੈੱਕ ਕਰਾਸਾਂ ਜਨਾਬ ਵਾਲਾ ਅੱਲਾ ਸੋਹਣੇ ਨੇ ਵਾਲਾ ਮਿਕੇ ਆਪਣੀ ਦੁਆਵਾਂ ਯਾਦ ਰੱਖੇ